دعائے امام زمانہ برائے حجت خدا. بسم اللہ الرحمن الرحیم. اللهم كن وليك الحجة ابن الحسن صلواتك عليه وعلى آبائه في هذه الساعة وفي كل ساعة من سات لیل و نهار ولیوں و حافظوں و قائدوں و ناصروں و دلیلوں و عینم حتی تسکنو ارزق طوان و تمتعو فیہا طویلا. یا ربا محمد و آل محمد اجل فرج آل محمد رب صلی علی محمد و آل محمد. نعرہ تکبیر اللہ اکبر. پھر بھی نعرہ تکبیر اللہ اکبر. نعرہ رسالت یا رسول اللہ. پھر بھی نعرہ رسالت یا رسول اللہ. نعرہ حیدری. تھکے بیٹھے وے جو نعرہ ہول ہولے مرے نے وے ہاتھ بلند کر کے گواہی دیونی ہے. نعرہ حیدری یا علی علیہ السلام حق دا امام. درود چپڑ ہو باواز بلند. میں صرف ایک روپئی کدھر بھائی ان دے بعد ایک قد قصیدہ. میری روپئی اگر تساں توجہ نال سنی تا ہکی روپئی میرے واسطے کافی. میرے مرشد کراں گال سچیاں تے سچ کر دکھاواں تو بریاں مناویں اے میڈا قصور ہے. توجہ نیاز مولا. کراں گالیں سچیاں تے سچ کر دکھاواں تو بریاں مناویں اے میڈا قصور ہے. تمدن تے تہذیب دی کھیتی اتے تو گڑھا چا وساویں اے میڈا قصور ہے. توجہ. تمدن تے تہذیب دی کھیتی اتے تو گڑھا چا وساویں اے میڈا قصور ہے. تو انصاف دے گل تے چھریاں چلاویں تے منصف سڈاویں اے میڈا قصور ہے. علی نال کاکا بھرا بھی نہیں رل دے تو گنڈے رلاویں اے میڈا قصور ہے. بسم اللہ کرنا. میں جناب کو بس قصیدہ سنانے لگا. اچھا میں نوکر شمسی صاحب. ہو سکتے کوئی میرا شاگرد پڑھ گیا ہوئے یا کہیں پڑھ گیا ہوئے تا. اچھا چلو ٹھیک ہے میں پڑھ دا نوکر ہاں. میں جڑا قصیدہ لکھے نا اسے قصیدہ پٹواری صاحب میں اپنے مولا علی دی تریفی اسے قصیدہ کیتی ہے کیونکہ مولا علی امیر جعفری صاحب مولا علی شیعہ سنی دا سانجھا پیر تے اپنے پار والے بھیراواں اپنے پار والے بھیراواں دے پیراں دا حال اسے قصیدے. ہاں لفظ اچھے ہوئے تا داد دیونیے جلال پر کھا کیا لو وقت سمجھو. میں کہ میں اپنے پیر علی دی تریفی اسے قصیدے تے پار علی بھیراوان دے پیران دا حالی اسے قصیدے. آ بلال میرا پودر جلدی آ تو آسے دے میں قصیدہ شروع کر رہے سا. ایک سونی سونی سلوات پڑھو باواز بلان دے اللہ. لیکن ہو سکتے اے جعفری صاحب جڑا بندہ اپنے کپڑے سیوین دے وہ اپنی ناپ مطابق ٹھیک ہے کپڑے سج دے بھی ہوں کوئن جنی ناپ ہوئے جو اگر کوئی پڑھ گیا ہو سی تو بسم اللہ. ہاں ڈاکٹر صاحب بسم اللہ. مرشد شمسی صاحب میرا قصیدہ شروع.
ਹੁਣ ਤਵੱਜੋ ਨਿਆਜ਼ ਦੇ ਮੌਲਾ ਤਵੱਜੋ ਕਰਨੀ ਆ ਹੋਏ ਅੱਲਾ ਵਖਰਾ ਬੜਾ ਰੁਤਬਾ ਅੱਲਾ ਵਖਰਾ ਬੜਾ ਰੁਤਬਾ ਅੱਲਾ ਵਖਰਾ ਬੜਾ ਰੁਤਬਾ ਅੱਲਾ ਵਖਰਾ ਬੜਾ ਰੁਤਬਾ ਸਖੀਆਂ ਦਾ ਸੁਲਤਾਨ ਏ ਲਜਪਾਲ ਕਰੀਮ ਸਖੀਆਂ ਦਾ ਸੁਲਤਾਨ ਏ ਲਜਪਾਲ ਕਰੀਮ ਸੋਹਣ ਸਖੀਆਂ ਦਾ ਸੁਲਤਾਨ ਏ ਲਜਪਾਲ ਕਰੀਮ ਸੋਹਣਾ ਸਖੀਆਂ ਦਾ ਸੁਲਤਾਨ ਤੇਰਾ ਰਜਬ ਕੋਈ ਆਏ ਜੀਵੇ ਆਏ ਕੁਰਾਨ ਬਿਸਮਿਲਾ ਕਰਾਂ ਜ਼ਿੰਦਗੀ ਦਰਾਜ ਜਲਾਲਪੁਰ ਖਾਖੀ ਵਾਲੇ ਹੋ ਮੈਂ ਪਹਿਲੇ ਅਰਜ਼ ਕੀਤੀ ਏ ਮੌਲਾ ਦੀ ਤਾਰੀਫ ਇਸੇ ਕਸੀਦੇ ਵਿੱਚ ਪਾਰ ਵਾਲੇ ਫੀਰਾਵਾਂ ਦੇ ਪੀਰਾਂ ਦਾ ਹਾਲ ਹੀ ਇਸੇ ਕਸੀਦੇ ਵਿੱਚ ਜਲਾਲਪੁਰ ਖਾਖੀ ਵਾਲੋ ਇਨਸਾਫ ਪਿਆ ਗਿੰਦਾ ਦੁਆ ਮੰਗਲਾ ਚਾਹਨਾ ਮੌਲਾ ਤੋਂ ਕਿਸੇ ਦਾ ਮੁਹਤਾਜ ਨਾ ਕਰੇ ਦਿਲ ਦੁੱਖ ਸੀ ਇਸ ਸ਼ੇਰ 'ਚ ਅਗਰ ਮੇਰੇ ਕੋਲ ਤੁਸੀਂ ਦਾਦ ਨਾ ਦਿੱਤੀ ਦੁੱਖ ਲੱਗ ਸੀ ਸ਼ੇਰ ਪੜ੍ਹਨਾ ਚਾਹੁੰਦਾ ਕਿਵੇਂ ਮੇਰਾ ਬੱਚੜਾ ਅੱਲਾ ਵਖਰਾ ਬੜਾ ਰੁਤਬਾ ਲੈਦਾ ਅੱਲਾ ਵਖਰਾ ਬੜਾ ਰੁਤਬਾ ਲੈਦਾ ਅੱਲਾ ਵਖਰਾ ਬੜਾ ਬਿਲਾਲ ਹੀ ਨਾ ਕਰ ਬਾਅਦ ਅੱਜ ਗੱਲ ਹੀ ਠੀਕ ਹੈ ਮੇਰੇ ਪਾਸ ਤਾਂ ਜੋ ਬੰਦੇ ਕੋ ਪਟਵਾਰੀ ਸਾਹਿਬ ਗਰਮੀ ਹੁੰਦੀ ਕਹਿਣੀ ਤੇ ਬੰਦੇ ਗਰਮੀ ਕਰ ਵੇਂਦੇ ਗੁੱਸਾ ਹੁੰਦਾ ਕਹਿਣੀ ਤੇ ਬੰਦੇ ਗੁੱਸਾ ਕਰ ਵੇਂਦੇ ਵੱਲ ਬਾਅਦ ਜਾ ਦੇਣ ਸੀ ਸਭ ਕੁਛ ਸ਼ੂਗਰ ਹੈ ਠੀਕ ਹੈ ਗਰਮੀ ਹੁੰਦੀ ਕਹਿਣੀ ਤੇ ਬੰਦੇ ਗਰਮੀ ਕਰ ਵੇਂਦੇ ਗੁੱਸਾ ਹੁੰਦਾ ਕਹਿਣੀ ਬੰਦੇ ਗੁੱਸਾ ਕਰ ਵੇਂਦੇ ਜਲਾਲਪੁਰ ਖਾਖੀ ਵਾਲਿਓ ਮੈਂ ਉਹਨਾਂ ਪਾਰ ਦੇ ਫੀਰਾਵਾਂ ਦੀ ਗੱਲ ਖੜਾ ਕਰੇ ਨਾ ਸ਼ੇਰ ਪੜ੍ਹਨਾ ਚਾਹੁੰਦਾ ਕਿਵੇਂ ਮੇਰਾ ਬੱਚੜਾ ਅੱਲਾ ਵਖਰਾ ਬੜਾ ਰੁਤਬਾ ਲੈਦਾ ਅੱਲਾ ਵਖਰਾ ਬੜਾ ਰੁਤਬਾ ਲੈਦਾ ਅੱਲਾ ਵਖਰਾ ਬੜਾ ਗੱਲ ਸਮਝ ਕੇ ਰੰਜਨਾ ਥੇ ਨਹੀਂ ਅਜਣ ਜੇ ਕੋ ਗਰਮੀ ਏ ਜਿਹੜਾ ਗੁੱਸਾ ਜ਼ਿਆਦਾ ਕਰੇ ਦੇ ਜੇ ਕੋ ਸ਼ੂਗਰ ਏ ਉਹਦੇ ਨਾਲ ਮੇਰੀ ਗੱਲ ਕਿਵੇਂ ਮੇਰੇ ਬੱਚੜਾ ਅੱਲਾ ਵਖਰਾ ਬੜਾ ਰੁਤਬਾ ਲੈਦਾ ਅੱਲਾ ਵਖਰਾ ਬੜਾ ਰੁਤਬਾ ਹੋਰ ਤਵੱਜੋ ਹੈ ਨੌਕਰ ਜਨਤਾ ਯੋ ਤਾਡੇ ਦਰਿਆ ਮੇਰੇ ਪੇਰ ਦਹਿਕ ਹੈ ਨੌਕਰ ਜਨਤਾ ਯੋ ਤਾਡੇ ਦਰਿਆ ਮੇਰੇ ਪੇਰ ਦਹਿਕ ਹੈ ਨੌਕਰ ਜਨਤਾ ਯੋ ਤਾਡੇ ਦਰਿਆ ਤੇਰਾ ਪੇਰ ਤਾਂ ਪਿਓ ਦੇ ਕੱਢੇ ਤੇਲ ਵਿੱਚ ਦਰਿਆ ਅੱਲਾ ਵਖਰਾ ਬਿਸਮਿਲਾ ਅੱਲਾ ਵਖਰਾ
ਹੈ ਨੌਕਰ ਜਨਤਾ ਯੋ ਤਾ ਡੇਂਦਰੀ ਹੈ ਮੇਰੇ ਪੀਰ ਦਾ ਇੱਕ ਹੈ ਨੌਕਰ ਜਨਤਾ ਯੋ ਤਾ ਡੇਂਦਰੀ ਹੈ ਤੇਰਾ ਪੀਰ ਤਾਂ ਪਿਓ ਦਾ ਗੱਠ ਤੇਲ ਵਿੱਚ ਨਾਰੀ ਹੈ ਅੱਲਾ ਵਖਰਾ ਬੜਾਇਆ ਜਲਾਲਪੁਰ ਖਾਕੇ ਵਾਲਿਓ ਆਦਲ ਮਜਮਾ ਮੁਨਸਿਫ ਮਜਮਾ ਸ਼ੇਰ ਹੁਣ ਪੜਨਾ ਚਾਹਨਾ ਮਾਰਕਾ ਦਿਨ ਸ਼ਿਆਲੇ ਸਹਾਬਾ ਕੋ ਨਹੀਂ ਮੰਦੇ ਬਾਬਾ ਬਜ਼ੁਰਗਾਂ ਤੋਂ ਸੁਣਦੇ ਆਇਆ ਹੈ ਛੋਟੇ ਬੱਚੇ ਤੂੰ ਚਾ ਪੁੱਛ ਉਹ ਆਖੇ ਸੀ ਉਹ ਬਾਬਾ ਤੇ ਕੋ ਕਾਂ ਆਖੇ ਸਹਾਬਾ ਦੀ ਜੁੱਤੀ ਦੀ ਮਿੱਟੀ ਤੇ ਸਾਡਾ ਅੱਖਾਂ ਦਾ ਸੁਰਮਾ ਸ਼ਿਆ ਦਾ ਛੋਟਾ ਬੱਚਾ ਹੋਵੇ ਉਹੀਓ ਜਵਾਬ ਦੇ ਸੀ ਬਿਲਾਲ ਹੁਸੈਨ ਰੱਟਾ ਮੇਰੇ ਪਾਸੇ ਦੇਗੀ ਉਹ ਕੈਸੀ ਸਹਾਬਾ ਦੀ ਜੁੱਤੀ ਦੀ ਮਿੱਟੀ ਸਾਡਾ ਅੱਖਾਂ ਦਾ ਸੁਰਮਾ ਸ਼ੇਰ ਪੜਨਾ ਚਾਹਨਾ ਕਿਵੇਂ ਮੇਰਾ ਬੱਚੜਾ ਅੱਲਾ ਵਖਰਾ ਬੜਾਇਆ ਰੁਤਬਾ ਲੈਦਾ ਅੱਲਾ ਵਖਰਾ ਬੜਾਇਆ ਰੁਤਬਾ ਲੈਦਾ ਅੱਲਾ ਵਖਰਾ ਬੜਾਇਆ ਨੌਕਰ ਮੈਂ ਸਹਾਬਾ ਦਾ ਸੁਣ ਗਿਨ ਮੁੱਲਾ ਕਾਜ਼ੇ ਅਜੇ ਨਹੀਂ ਜੀ ਜੋ ਮੈਂ ਨਾਚ ਪੜਾ ਤਾਂ ਵੱਤ ਮੇਰਾ ਇੱਕ ਕਸੀਦਾ ਇੱਥੇ ਖਤਮ ਠੀਕ ਹੈ ਅਗਲੇ ਸ਼ੇਰ ਤੁਹਾਡੀ ਉਧਾਰ ਖੜ ਗਈ ਬਸ ਠੀਕ ਹੈ ਨਾਚ ਬਿਸਮਿਲ੍ਲਾ ਕਰਾਂ ਇਹ ਉਧਾਰ ਖੜ ਗਈ ਜਲਾਲਪੁਰ ਖਾ ਕੇ ਆਲੋ ਮੇਰੀ ਸੈਂਡ ਚਲੋ ਇੱਕ ਸ਼ੇਰ ਪੜ੍ਹਦਾ ਮੈਂ ਸ਼ੇਰ ਦਾ ਇੱਕ ਨਾ ਨਾਚ ਦਾ ਹੀ ਕੁਛ ਸ਼ੇਰ ਪੜ੍ਹਾਂ ਅੱਛਾ ਠੀਕ ਹੈ ਲਾਲਾ ਦੇ ਕਸੀਦਾ ਨਹੀਂ ਬਾਬਾ ਹੁਣ ਮੁੱਕ ਗਈ ਮੇਰੀ ਮਦਲੇ ਪਾਸੀ ਕੋ ਸ਼ੇਰ ਪੜ੍ਹਦਾ ਨਾਚ ਦਾ ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਜ਼ਿਕਰ ਮੈਂ ਸਾਹਿਬ ਇੱਕ ਸੋਹਣੀ ਸੋਹਣੀ ਸਲਵਾਦ ਪੜ੍ਹੋ ਬਾ ਆਵਾਜ਼ ਬੁਲਾ ਬਾਇਆ ਇੱਕ ਨਾਤ ਲਿਖੀ ਆਈ ਮੇਰੇ ਸੁਨੀ ਭਾਈਆਂ ਬੜੇ ਸੋਹਣੇ ਅੰਦਾਜ਼ ਵਿੱਚ ਨਾਤ ਲਿਖੀ ਮੈਂ ਹੁਕਮ ਦੀ ਤਮੀਲ ਪਿਆ ਕਰਿਆ ਨਾ ਰਹਿਣ ਤਾਂ ਕੁਛ ਹੋਰ ਹੀ ਬਈ ਸੇ ਕਸੀਦੇ ਦੇ ਬਾਅਦ ਮੈਂ ਇੱਕ ਦੂ ਵੈਂਟ ਪੜਸਾਂ ਚਲੋ ਮੈਂ ਭਾਈ ਜਾਨ ਦੇ ਹੁਕਮ ਦੀ ਤਮੀਲ ਚੱਕਰਾਂ ਭਾਈਆਂ ਲਿਖੇ ਹਲੀਮ ਮੈਂ ਤੇਰੇ ਵੋ ਮੁਕਦਰਾਂ ਤੂੰ ਸਦਕੇ ਉਹ ਤੂੰ ਮਦਨੀ ਦਾ ਝੂਲਾ ਝੂਲੇ ਦਿੱਤਾ ਹੋਸੇ ਰੱਟਾ ਸਾਹਿਬ ਇਹ ਮੇਰੇ ਭਾਈਆਂ ਲਿਖੀ ਜਾਫਰ ਅਜ਼ਾਦ ਜ਼ਿੰਦਗੀ ਦਰਾਜ਼ ਇਹ ਮੇਰੇ ਭਾਈਆਂ ਲਿਖੀ ਨਾਤ ਜਿਹੜੀ ਮੈਂ ਲਿਖੀ ਮੈਂ ਕਿ ਤੂੰ ਵੀ ਸੱਚ ਕੜਾ ਦੇ ਮੈਂ ਕਿ ਤੂੰ ਇਨਸਾਫ ਕਰਕੇ ਮੁੱਕ ਦੇ ਮੁਕਾ ਚਾ ਮੁਹੰਮਦ ਨੇ ਮਾਡਾ ਤੇ ਚਾਇਆ ਹਕੈ ਕੋ ਮੈਂ ਕਿ ਤੂੰ ਸਾਰੇ ਬੋਲੋ ਮੈਂ ਕਿ ਤੂੰ ਇਨਸਾਫ ਕਰਕੇ ਮੁੱਕ ਦੇ ਮੁਕਾ ਚਾ ਮੁਹੰਮਦ ਨੇ ਮਾਡਾ ਤੇ ਚਾਇਆ ਹਕੈ ਕੋ ਮਸਜਿਦ ਨਬਵੀ ਸਹਾਬੀ ਤਾਂ ਵਿੱਚ ਹਨ ਮਸਜਿਦ ਨਬਵੀ ਸਹਾਬੀ ਤਾਂ ਵਿੱਚ ਹਨ ਕੰਡ ਤੇ ਨਬੀ ਸਾਡੇ ਸੁਣੀ ਵੀਰ ਆਦ ਜੋ ਨਬੀ ਦਾ ਥੀਆ ਚਾਰ ਅਸਾਂ ਤੇ ਇੱਕ ਦਲੀਲ ਦੇਣਾ ਚਾਹਨਾ ਰੱਟਾ ਸਾਹਿਬ ਤੋਂ ਵਜੋ ਦਲੀਲ ਦੇਣਾ ਚਾਹਨਾ ਹਦੀਸ ਵੀ ਆਦੀਏ ਤੇ ਕੁਰਾਨ ਗਵਾਹ ਹੈ ਅਰਬੀ ਨੀ ਆਹਦਾ ਤੇ ਆਦਾ ਖੁਦਾ ਏ
توجہ ارے بین یادا تے آدا خدا ہے تے آدا خدا ہے تتہر والے چاہ درد دل تتہر والے چاہ درد دل تو سچ سچ دسا چار من سارا اعتراض نہیں کہ شیعہ قوم تو پوچھے ہاں اساں رو دے کیوں ہیں ساکو درد رو ایک آدھی نبی دی آئی وہ گھر ون مریوں نے دیا بطول دیا پیدل چوریوں نے بسم اللہ کرا دیا بطول دا پیدل ٹریاں نے پیدل ٹریاں نے انصاف منگدا تے حق نہ لکاوے انصاف منگدا تے حق نہ لکاوے مسلمان بازار رلایا حق کو انصاف منگا دت حق نہ لکاوے انصاف منگا دت حق نہ لکاوے انصاف منگا دت حق نہ لکاوے وہ جی میں زین تو لتھا جی میں زین تو لتھا میرا پڑھنا سوکھا تھوڑا سننا سوکھا جن کے بارے بھٹی صاحب فرمینی ہیں حسین دا سونا پتر علی اکبر اے او جوان ہے جن کے واسطے جوانی سکھ دی گئی جو میں اکبر ہنڈاوا ہاں زین تو لتا وہ چل اکبر منشا ہے اکبر دئیو پھل کڈو او میرا پیو نہ دیکھے میرا درد آلا دیدا کھائے حسین اکھا میں دیکھنا ہے بسم اللہ کرا واتاک میرا سونا بچڑا اکبر دھائیو پھل کڈو او میرا بوٹڑا پیو ہے میرا در دیولا دیدہ کھائے حسین اکھا میں دیکھنا ہے وہ صابر چانا زہرا اکبر کے بابا میں لہ پیا یاد دو میرا سونا بچڑا ابالی تیاری نہ کر میں بھی آدھا پیا پی دربار پسار بازو با بازو زانو با زانو رسید میرا امام پوتر دی لاش تے ٹردا ودا ہے جھن پوندا ہے وت اٹھدا ہے وت جھن پوندا ہے تریجی واری جھڑیا ہے تے اٹھیا ہے ڈٹا کائے علی اکبر دی سکی ماں بی بی لالا جرا وارث کو جھن دا ڈٹا ہے میری سین رو پئیے اکبر دے پاسے رو کے کیا دیا میرا بچہ بی بی ادیے بھاویں
बिस्मिल्लाह करा माफी मांग के अगला वैर पढ़ना चाह बिस्मिल्लाह करा जवानी माने मेरी सैन रुली है तो रोक मेरी सैन वारिस के पास डीटा झंडा होया मेरी सैन अकबर के पास है रोक के क्या दिया मेरा बच्चा वो भावे आखरी वैर पढ़ना चाहना मेरा इमाम मैदान दे दरमियान चाया है उड़ू पोत्र सदेना उड़ू आदते भाई वाल भेन साड़ मारे बीबिया दे हुसैन वीर एक बारी खेमे वाला मेरा इमाम आसमान दे पास मुंह कर क्या दे मेरा अल्लाह मैं किन वन्या उड़ू पुत्र सड़ें दे उड़ू आदती भाईवाल भेन सड़ें दिए आवाज है क्या भैये हुसैन उड़े ही वन्या जिदे आदती भाईवाल भेन बेटी सड़ें दिए मेरा इमाम खेमे में आया है सैयद दे भेन चावर तो मैं तेरे अकबर को पिया वे ना एम ओके वेले मैं को क्यों सड़ी आई मेरी सहन ने सर तू चादर लहा के बिरा कुड़े में लगी है सैयद दे भेन ओके वेले मैं तेरी चादर क्या करा बीबी चादर दे के रो के क्या आदिया मेरा बचड़ा बीबी आदिया हाँ भेन Let's end the war.